ਦਸਾਂ ਪਾਤਸ਼ਾਹੀਆਂ ਦੀ ਆਤਮਕ ਜਾਗਦੀ ਜੋਤ, ਗਿਆਨ ਸਰੂਪ ਸ਼ਬਦਾਵਤਾਰ, ਪ੍ਰਗਟ ਗੁਰਾਂ ਕੀ ਦੇਹ, ਪ੍ਰਤੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿਖੇ ਸਲਾਨਾ ਗੁਰਮਤਿ ਸਮਾਗਮ ਬ੍ਰਹਿਮ ਗਿਆਨੀ ਤਤ ਬੇਤੇ ਮਹਾਨ ਪਰਉਪਕਾਰੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਅਸਥਾਨ 'ਤੇ ਉਹਨਾਂ ਦੇ ਨਾਮ ਨੂੰ ਉੱਜਲ ਕਰਨ ਵਾਲੇ, ਉਹਨਾਂ ਦੀ ਸੋਚ 'ਤੇ ਪਹਿਰਾ ਦੇਣ ਵਾਲੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਇਕਬਾਲ ਸਿੰਘ ਜੀ ਵੱਲੋਂ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਸ ਸਮਾਗਮ ਵਿੱਚ ਆਪਾਂ ਆਨੰਦ ਮਾਣਦੇ ਹਾਂ, ਜਿੱਥੇ ਬਹੁਤ ਸਿਆਣੇ ਰਾਗੀ ਜਥੇ, ਵਿਦਵਾਨ, ਤਖਤਾਂ ਦੇ ਸੇਵਾਦਾਰ ਹਾਜ਼ਰੀਆਂ ਭਰਦੇ ਹਨ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜੋ ਕਮਾਈ ਕੀਤੀ, ਉਹ ਬਚਨ ਆਪ ਜੀ ਦੇ ਨਾਲ ਉਹ ਸਾਂਝੇ ਕਰਦੇ ਹਨ। ਹੁਣੇ ਆਪ ਜੀ ਪੰਥ ਦੇ ਮਹਾਨ ਵਿਦਵਾਨ ਗਿਆਨੀ ਸਾਹਿਬ ਸਿੰਘ ਜੀ, ਉਹਨਾਂ ਦੀ ਰਸਨਾ ਤੋਂ ਗੁਰਬਾਣੀ ਦੀ ਵਿਚਾਰ, ਗੁਰਸ਼ਬਦ ਦੀ ਵਿਚਾਰ ਸਰਵਣ ਕਰ ਰਹੇ ਸੀ। ਸਭ ਤੋਂ ਉੱਪਰ ਗੁਰਸ਼ਬਦ ਵਿਚਾਰ, ਹੋਰ ਕਥਨੀ ਬਦੋ ਨਾ ਸਗਲ ਛਾਰ। ਗੁਰਸ਼ਬਦ ਦੀ ਵਿਚਾਰ ਸਭ ਤੋਂ ਉੱਪਰ ਹੈ। ਦਾਸ ਨੂੰ ਅੰਦਰੇ ਅੰਦਰ ਇੱਕ ਖੁਸ਼ੀ ਵੀ ਹੋ ਰਹੀ ਸੀ ਵੀ ਦੇਖੋ, ਗਿਆਨੀ ਸਾਹਿਬ ਸਿੰਘ ਜੀ ਗੁਰਬਾਣੀ ਦੇ ਦੁਆਰਾ ਹੀ ਗੁਰਬਾਣੀ ਦੇ ਅਰਥ ਕਰ ਰਹੇ ਹਨ। ਜਿਵੇਂ ਅੱਜ ਕੱਲ੍ਹ ਸਾਡੇ ਪ੍ਰਚਾਰਕਾਂ ਦਾ ਸੁਭਾਅ ਹੈ ਵੀ ਗੁਰਬਾਣੀ ਦੀ ਇੱਕ ਤੁਕ ਪੰਗਤੀ ਲੈ ਕੇ ਅਤੇ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ ਹਨ। ਜੇ ਬਾਹਰਲੀਆਂ ਗੱਲਾਂ ਦੇ ਨਾਲ ਹੀ ਬਾਹਰਲੇ ਗ੍ਰੰਥਾਂ ਦੇ ਗਿਆਨ ਦੇ ਨਾਲ ਹੀ ਲੋਕਾਂ ਦਾ ਭਲਾ ਹੁੰਦਾ ਤਾਂ ਫਿਰ ਸਤਿਗੁਰੂ ਮਹਾਰਾਜ ਜੀ ਨੂੰ ਇਸ ਸੰਸਾਰ 'ਤੇ ਆ ਕੇ ਗੁਰਬਾਣੀ ਦਾ ਗਿਆਨ ਬਖਸ਼ਣ ਦੀ ਕੀ ਲੋੜ ਸੀ? ਬੜਾ ਗਿਆਨ ਸੀ ਉਦੋਂ, ਐਸੀ ਗੱਲ ਨਹੀਂ। ਵੇਦਾਂ ਦਾ ਗਿਆਨ ਅੱਜ ਦੇ ਵਿਦਾਂਤੀਆਂ ਨਾਲੋਂ ਬਹੁਤ ਅੱਗੇ ਸੀ। ਅੱਜ ਦੇ ਤਾਂ ਅਖੌਤੀ ਵਿਦਾਂਤੀ ਹਨ, ਪਰ ਉਹ ਲੋਕ ਬੜੀ ਮਿਹਨਤ ਕਰਦੇ ਸਨ। ਫਿਰ ਭਗਤੀ ਵੀ ਸੀ, ਐਸੀ ਗੱਲ ਨਹੀਂ। ਨੌ ਪ੍ਰਕਾਰ ਦੀ ਭਗਤੀ ਨਾਰਦ ਦਾ ਭਗਤੀ ਸੂਤਰ ਅਤੇ ਉਹਦੇ ਪ੍ਰਚਾਰਕ ਦ੍ਰਿੜ ਕਰਾਉਂਦੇ ਸਨ ਵੀ ਇਹ ਨੌ ਤਰ੍ਹਾਂ ਦੀ ਭਗਤੀ ਹੈ, ਉਹਦਾ ਵੀ ਪ੍ਰਚਾਰ ਬੜਾ ਹੋ ਰਿਹਾ ਸੀ। ਅਤੇ ਯੋਗ ਵੀ ਅੱਜ ਨਾਲੋਂ ਬਹੁਤ ਅੱਗੇ ਸੀ। ਅੱਜ ਕੱਲ੍ਹ ਤਾਂ ਐਕਸਰਸਾਈਜ਼ ਨੂੰ ਹੀ ਯੋਗ ਕਹੀ ਜਾਂਦੇ ਹਨ। ਦਾਸ ਨੂੰ ਸੁਣ ਕੇ ਲੱਗਦਾ ਹੈ ਵੀ ਇਹ ਕੋਈ ਯੋਗ ਥੋੜ੍ਹੀ ਹੈ, ਇਹ ਤਾਂ ਸਰੀਰ ਦੀ ਕਸਰਤ ਹੈ।
ਤੇ ਸਰੀਰ ਦੀ ਕਸਰਤ ਨੂੰ ਹੀ ਯੋਗ ਕਹਿ ਦੇਣਾ, ਜਦਕਿ ਯੋਗ ਦੇ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਹੈ ਚਿੱਤ ਬਿਰਤ ਨਿਰੋਧਾਸਾ ਯੋਗਾ। ਮਨ ਦੀਆਂ ਬਿਰਤੀਆਂ ਨੂੰ ਰੋਕਣਾ ਹੀ ਯੋਗ ਹੈ। ਇਹ ਸਰੀਰ ਨੂੰ ਠੀਕ ਐਕਸਰਸਾਈਜ਼ ਦੀ ਵੀ ਲੋੜ ਹੈ। ਪਹਿਲਿਆਂ ਸਮਿਆਂ ਦੇ ਵਿੱਚ ਅਸੀਂ ਆਪ ਮਿਹਨਤ ਕਰਦੇ ਸਾਂ, ਹੱਥੀਂ ਕੰਮ ਕਰਦੇ ਸਾਂ, ਸਰੀਰ ਦੀ ਕਸਰਤ ਹੁੰਦੀ ਰਹਿੰਦੀ ਸੀ। ਪੈਦਲ ਚੱਲਣ ਦੇ ਨਾਲ ਵੀ ਸਾਡੀਆਂ ਮਾਤਾਵਾਂ ਭੈਣਾਂ ਘਰ ਦਾ ਕੰਮ ਆਪ ਕਰਦੀਆਂ, ਦੁੱਧ ਰਿੜਕਦੀਆਂ, ਆਟਾ ਪੀਂਦੀਆਂ, ਬੜੀਆਂ ਤਕੜੀਆਂ ਹੁੰਦੀਆਂ ਸਨ ਸਾਡੀਆਂ ਮਾਤਾਵਾਂ ਭੈਣਾਂ ਵੀ, ਸਾਡੇ ਬਜ਼ੁਰਗ ਵੀ ਆਪ ਮਿਹਨਤ ਕਰਦੇ। ਪਰ ਹੁਣ ਉਹ ਸਾਧਨ ਵੀ ਨਹੀਂ ਹਨ ਵੈਸੇ, ਅਤੇ ਵੈਸੀ ਸ਼ਕਤੀ ਵੀ ਨਹੀਂ ਹੈ। ਇਸ ਲਈ ਥੋੜ੍ਹੀ ਐਕਸਰਸਾਈਜ਼ ਸਰੀਰ ਦੀ ਤੰਦਰੁਸਤੀ ਵਾਸਤੇ ਕਰ ਲੈਣੀ ਉਹ ਕੋਈ ਮਾੜੀ ਗੱਲ ਨਹੀਂ ਹੈ, ਪਰ ਇਹ ਨਹੀਂ ਵੀ ਉਹਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਇਹ ਵੀ ਠੀਕ ਹੈ, ਨਾਨਕ ਸੋ ਪ੍ਰਭ ਸਿਮਰਿਐ ਤਿਸ ਦੇਹੀ ਕੋ ਪਾਲ। ਨਾਮ ਜਪਣ ਵਾਸਤੇ, ਸਿਮਰਨ ਦੇ ਵਾਸਤੇ, ਸੇਵਾ ਦੇ ਵਾਸਤੇ ਵੀ ਸਰੀਰ ਦੀ ਤੰਦਰੁਸਤੀ ਜ਼ਰੂਰੀ ਹੈ, ਸਰੀਰ ਦਾ ਅਰੋਗ ਹੋਣਾ ਜ਼ਰੂਰੀ ਹੈ। ਜਿੱਥੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਸੰਸਾਰ ਨੂੰ ਨਾਮ ਗੁਰਬਾਣੀ ਸੇਵਾ ਸਿਮਰਨ ਦੇ ਨਾਲ ਜੋੜਿਆ, ਉੱਥੇ ਦੂਸਰੇ ਗੁਰੂ ਨਾਨਕ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਨੇ ਨਾਮ ਗੁਰਬਾਣੀ ਦੇ ਪ੍ਰਚਾਰ ਦੇ ਨਾਲ ਮੱਲ ਅਖਾੜਿਆਂ ਦੀ ਵੀ ਰਚਨਾ ਕੀਤੀ ਵੀ ਸਿੱਖ ਜਿਹੜੇ ਹਨ ਜਿੱਥੇ ਉਹ ਆਤਮਕ ਤੌਰ 'ਤੇ ਸਿਮਰਨ ਕਰਕੇ ਬੰਦਗੀ ਕਰਕੇ ਅੰਦਰੋਂ ਬਲਵਾਨ ਹੋਣ, ਉਹਨਾਂ ਦੀ ਵਿਲ ਪਾਵਰ ਮਜ਼ਬੂਤ ਹੋਵੇ, ਉੱਥੇ ਸਰੀਰਕ ਤੌਰ 'ਤੇ ਵੀ ਉਹ ਤੰਦਰੁਸਤ ਹੋਣ ਅਤੇ ਤਕੜੇ ਹੋਣ। ਇਸ ਲਈ ਮੱਲ ਅਖਾੜਿਆਂ ਦੀ ਵੀ ਰਚਨਾ ਸਤਿਗੁਰੂ ਮਹਾਰਾਜ ਨੇ ਕੀਤੀ। ਸੁਰੋਹ ਵਿਚਾਰ, ਯੋਗ ਤਾਂ ਉਸ ਸਮੇਂ ਦੇ ਯੋਗੀ ਬੜੀਆਂ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ, ਅਤੇ ਸਤਿਗੁਰੂ ਮਹਾਰਾਜ ਨੇ ਉਹਨਾਂ ਨੂੰ ਉਪਦੇਸ਼ ਦੇਣ ਦੇ ਵਾਸਤੇ ਵੀ ਇਹ ਸਹੀ ਰਸਤਾ ਨਹੀਂ ਹੈ, ਠੀਕ ਹੈ ਤੁਸੀਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦੇ ਹੋ, ਦਸਮ ਦੁਆਰ ਤੱਕ ਵੀ ਤੁਹਾਡੀ ਪਹੁੰਚ ਹੈ, ਪਰ ਇਹ ਮੰਜ਼ਿਲ ਨਹੀਂ ਹੈ। ਮਨ ਨਿਰਮਲ ਨਹੀਂ ਦਸਵੇਂ ਦੁਆਰ, ਭਰਮ ਭਰਮ ਮੂੜਾ ਆਵੇ ਵਾਰੋ ਵਾਰ, ਗੁਰਬਾਣੀ ਦਾ ਫਰਮਾਨ ਹੈ। ਤੁਸੀਂ ਦਸਮ ਦੁਆਰ 'ਤੇ ਪਹੁੰਚ ਗਏ, ਚੰਗੀ ਗੱਲ ਹੈ, ਮਿਹਨਤ ਕੀਤੀ, ਸਾਧਨਾ ਕੀਤੀ, ਪਰ ਉੱਥੇ ਪਹੁੰਚ ਕੇ ਤੁਸੀਂ ਰਿੱਧੀਆਂ ਸਿੱਧੀਆਂ ਦੇ ਮਗਰ ਹੀ ਲੱਗ ਗਏ। ਰਿੱਧ ਸਿੱਧ ਅਵਰਾ ਸਾਧ, ਸਤਿਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ। ਸਿੱਧਨ ਸੰਗ ਚਰਚਾ ਜਪ ਕੀਨੀ, ਤਬਹ ਉਚਾਰਾ ਜਪ ਪਰਵੀਨੀ। ਸ੍ਰੀ ਪਾਵਨ ਲਹਿਣਾ ਜੀ ਦੇ ਪੁੱਛਣ 'ਤੇ ਸਤਿਗੁਰੂ ਜੀ ਨੇ ਦੱਸਿਆ ਸੀ ਕਿ ਜਦੋਂ ਸਿੱਧਾਂ ਦੇ ਨਾਲ ਸਾਡੀ ਚਰਚਾ ਹੋਈ, ਫਿਰ ਜਾਏ ਚੜ੍ਹੇ ਸੁਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਈ, ਉੱਥੇ ਚਰਚਾ ਕਰਦਿਆਂ ਇਹ ਜਪਜੀ ਸਾਹਿਬ ਬਾਣੀ ਦਾ ਉਚਾਰਨ ਹੋਇਆ। ਅਤੇ ਸਤਿਗੁਰੂ ਜੀ ਨੇ ਦੱਸਿਆ ਵੀ ਰਿੱਧ ਸਿੱਧ ਅਵਰਾ ਸਾਧ, ਅੱਗੇ ਸਤਿਗੁਰੂ ਜੀ ਨੇ ਹੋਰ ਸਪਸ਼ਟ ਕੀਤਾ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਇਹ ਵੀ ਇੱਕ ਤਰ੍ਹਾਂ ਦਾ ਮੋਹ ਹੀ ਹੈ, ਰਿੱਧੀਆਂ ਸਿੱਧੀਆਂ ਰੂਹਾਨੀ ਸ਼ਕਤੀਆਂ, ਇਹਨਾਂ ਦੇ ਦੁਆਰਾ ਫਿਰ ਬੰਦਾ ਚਾਹੁੰਦਾ ਹੈ ਵੀ ਮੇਰਾ ਹੁਣ ਮਾਨ ਸਨਮਾਨ ਹੋਵੇ, ਮੇਰੀ ਪੂਜਾ ਪ੍ਰਤਿਸ਼ਠਾ ਹੋਵੇ। ਅਤੇ ਅਚਲ ਵਿਚਾਲੇ ਦੀ ਗੋਸ਼ਟ ਵਿੱਚ, ਸਿੱਧ ਗੋਸ਼ਟ ਵਿੱਚ ਸਾਰਾ ਕੁਝ ਸਪਸ਼ਟ ਹੈ।
उस समय जिहड़े योगी लोग सन उह अध्यात्म दे अपने आप नूं सब तों वड्डे मानदे सन। पर जदों सतगुरु महाराज दे नाल उहनां दी चर्चा हुई, खाली चर्चा ही नहीं, उहनां सारा कुछ वेखिया, उहनां करामातां लगा के भी वेखियां, पर सतगुरु महाराज दे सामने किहड़ा झले गुरु दी झाला किहड़ा चल सकदा सी। अखीर जदों वेखिया भी इह तां हर तरहां नाल साथों अगे हन, क्योंकि योगी लोग विद्वान भी बहुत सन, ज़्यादातर राजे सन, योगी जिहड़े बने सन गोरखनाथ दे चेले, ओह राजिआं नूं ज़्यादा चेले बनाउंदा सी। पर त्री भी राजा सी, गोपी चंद भी राजा सी, ते उहनां समिआं दे राजे विद्वान बहुत होया करदे सन, सारियां विद्यावां दा उहनां नूं ज्ञान कराया जांदा सी, फिर वो राजभाग संभालदे सन। विद्या दे विच भी उहनां दा मुकाबला उस समय नहीं सी, रिधियां सिद्धियां दे विच भी नहीं सी, उहनां ने सतगुरु महाराज नूं फिर यह गल कही, सिद्ध बोलन शुभ बचन धन नानक तेरी वड्डी कमाई। ਉਹ ਚਰਨਾਂ ਤੇ ਢਹਿ ਪਏ ਗੋਰਖਨਾਥ ਦੇ ਸਹਿਤ ਸਾਰੇ ਹੀ ਕਿ ਆਪ ਧਨ ਹੋ, ਆਪ ਦੀ ਕਮਾਈ ਵੱਡੀ ਹੈ। ਮੰਗਲ ਨਾਥ, ਗੋਪੀ ਚੰਦ, ਪ੍ਰਾਣ ਨਾਥ, ਇਹਨਾਂ ਨੇ ਤਾਂ ਇਹ ਕਿਹਾ, ਮਹਾਰਾਜ ਤੁਸੀਂ ਹੁਣ ਸਾਥੋਂ ਲੁਕੋਏ ਲੁਕ ਨਹੀਂ ਸਕਦੇ, ਸਾਨੂੰ ਪਤਾ ਹੈ ਤੁਸੀਂ ਕਹਿੰਦੇ ਹੋ ਜੋ ਤੁਸੀਂ ਚਾਹੋ ਅਸੀਂ ਤੁਹਾਨੂੰ ਨਿਰੰਕਾਰ ਦੇ ਕੋਲੋਂ ਦਵਾ ਦਿਆਂਗੇ, ਪਰ ਸਾਨੂੰ ਇਹ ਪਤਾ ਹੈ ਵੀ ਨਿਰੰਕਾਰ ਤਾਂ ਤੁਸੀਂ ਆਪ ਹੋ, ਤੁਸੀਂ ਕਿਹਦੇ ਕੋਲੋਂ ਦੋਣਾ, ਤੁਸੀਂ ਤਾਂ ਆਪ ਨਿਰੰਕਾਰ ਹੋ। ਇਹ ਗੱਲ ਭਾਈ ਗੁਰਦਾਸ ਜੀ ਨੇ ਵੀ ਕਹੀ ਹੈ, ਰੋਮ ਰੋਮ ਕੋਟ ਬ੍ਰਹਿਮੰਡ ਕੋ ਨਿਵਾਸ, ਜਾਸ ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਜਿਸ ਅਕਾਲ ਪੁਰਖ ਵਾਹਿਗੁਰੂ ਦੇ ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡਾਂ ਦਾ ਨਿਵਾਸ ਹੈ, ਉਸ ਨੇ ਮਨੁੱਖ ਸਰੀਰ ਧਾਰ ਕੇ ਸੰਸਾਰ ਨੂੰ ਦਰਸ਼ਨ ਦਿੱਤਾ ਹੈ। ਸੋ ਮਹਾਰਾਜ ਤੁਸੀਂ ਸਾਥੋਂ ਲੁਕ ਨਹੀਂ ਸਕਦੇ। ਸੋ ਐਸੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਉਹਨਾਂ ਨੇ ਫਿਰ ਕਿਹੜੀ ਬਖਸ਼ਿਸ਼ ਕੀਤੀ? ਸਾਰਾ ਕੁਝ ਸੀ, ਯੋਗ ਵੀ ਸੀ, ਭਗਤੀ ਵੀ ਸੀ, ਸ਼ੰਕਰ ਦਾ ਗਿਆਨ ਵੀ ਸੀ। ਸ਼ੰਕਰ ਦੇ ਗਿਆਨ ਤੋਂ ਭਾਵ ਇਹ ਹੈ ਵੀ ਇੱਕ ਸ਼ੰਕਰ ਅਤੇ ਪਾਰਵਤੀ ਦੇ ਸੰਵਾਦ ਦਾ ਗ੍ਰੰਥ ਹੈ ਵਿਗਿਆਨ ਭੈਰੋ। ਉਹਦੇ ਵਿੱਚ ਸਵਾਸਾਂ ਦੇ ਨਾਲ, ਸਵਾਸਾਂ ਦੇ ਅਭਿਆਸ ਦੇ ਨਾਲ ਪਰਮਾਤਮਾ ਦੇ ਨਾਲ ਜੁੜਨ ਦੀਆਂ 108 ਵਿਧੀਆਂ ਲਿਖੀਆਂ ਹੋਈਆਂ ਹਨ ਵਿਗਿਆਨ ਭੈਰੋ ਦੇ ਵਿੱਚ। ਉਹਨੂੰ ਤੰਤਰ ਸੂਤਰ ਵੀ ਕਹਿੰਦੇ ਹਨ। ਉਹ ਵੀ ਗਿਆਨ ਸੀ, ਉਦੋਂ ਸਾਰਾ ਕੁਝ ਸੀ, ਪਰ ਸਾਰਾ ਕੁਝ ਹੁੰਦਿਆਂ ਹੋਇਆਂ ਸੰਸਾਰ ਦੁਖੀ ਸੀ, ਸੰਸਾਰ ਸੜਦਾ ਬਲਦਾ ਸਤਿਗੁਰੂ ਜੀ ਦੀ ਦ੍ਰਿਸ਼ਟੀ ਆਇਆ, ਅਤੇ ਸਤਿਗੁਰੂ ਜੀ ਨੇ ਕੀ ਬਖਸ਼ਿਸ਼ ਕੀਤੀ? ਇਹ ਪੰਕਤੀਆਂ ਆਪਾਂ ਆਮ ਪੜ੍ਹਦੇ ਹਾਂ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ। ਜੀਵਨ ਦਾਨ ਇਹ ਕਿਸੇ ਕੋਲ ਨਹੀਂ ਸੀ, ਜੀਵਨ ਦਾਨ ਦੇ ਦੇਣਾ। ਜੀਵਨ ਦਾਨ ਕੀ ਹੈ? ਦੱਸਿਆ ਵੀ ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ।
ਤੇ ਫਿਰ ਸੱਜਣ ਠੱਗ ਵਰਗੇ, ਭੂਮੀਏ ਚੋਰ ਵਰਗੇ, ਦੇਵਲੂਤ ਰਾਖਸ਼ ਵਰਗੇ, ਇਹਨਾਂ ਨੂੰ ਇੱਕ ਮਿਹਰ ਦੀ ਨਿਗਾਹ ਨਾਲ ਤੱਕ ਕੇ ਸੰਤ ਬਣਾ ਦੇਣਾ। ਸੰਤ ਦੀ ਪਦਵੀ ਪ੍ਰਾਪਤ ਕਰਨ ਵਾਸਤੇ ਬੜੀ ਭਗਤੀ, ਕਈ ਜਨਮਾਂ ਦੀ ਬੰਦਗੀ ਤੋਂ ਬਾਅਦ ਸੰਤ ਇੱਕ ਪਦਵੀ ਦਾ ਨਾਮ ਹੈ। ਜਿਨ੍ਹਾਂ ਸਾਸ ਗ੍ਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਤਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ, ਉਹ ਅਵਸਥਾ ਹੈ। ਪਰ ਸਤਿਗੁਰੂ ਮਹਾਰਾਜ ਐਸੇ ਵੀ ਮਿਹਰ ਦੀ ਨਿਗਾਹ ਨਾਲ ਤੱਕ ਕੇ ਹੀ ਕਿਸੇ ਨੂੰ ਸੰਤ ਬ੍ਰਹਮ ਗਿਆਨੀ ਬਣਾ ਦੇਣਾ, ਇਹ ਕਿਸੇ ਕੋਲ ਨਹੀਂ ਸੀ। ਦਸੇ ਪਾਤਸ਼ਾਹੀਆਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਤਾਂ ਜੋ ਸਾਡੇ 'ਤੇ ਬਖਸ਼ਿਸ਼ ਕੀਤੀ ਉਹਦਾ ਅਸੀਂ ਸ਼ੁਕਰਾਨਾ ਕਰ ਹੀ ਨਹੀਂ ਸਕਦੇ, ਉਹਦਾ ਅੰਦਾਜ਼ਾ ਲੱਗ ਹੀ ਨਹੀਂ ਸਕਦਾ ਕਿੰਨੀਆਂ ਸਾਡੇ 'ਤੇ ਉਹਨਾਂ ਨੇ ਰਹਿਮਤਾਂ ਕੀਤੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸਾਨੂੰ ਜੋੜਿਆ, ਇਹ ਬਹੁਤ ਵੱਡੀ ਬਖਸ਼ਿਸ਼ ਉਹਨਾਂ ਦੀ। ਅਤੇ ਜੋ ਬਖਸ਼ਿਸ਼ ਦਸੇ ਪਾਤਸ਼ਾਹੀਆਂ ਇਹ ਸਰੀਰ ਦੇ ਵਿੱਚ ਰਹਿ ਕੇ ਕਰਦੇ ਰਹੇ, ਵੈਸੀ ਹੀ ਬਖਸ਼ਿਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਦਾ ਹੀ ਕਰ ਰਹੇ ਹਨ। ਅੱਜ ਅਸੀਂ ਜਿਨ੍ਹਾਂ ਦੇ ਪਿਆਰ ਦੇ ਵਿੱਚ ਬੈਠੇ ਹੋਏ ਹਾਂ, ਮਹਾਨ ਪਰਉਪਕਾਰੀ ਤਤ ਬੇਤੇ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ, ਅਤੇ ਉਹਨਾਂ ਦਾ ਹੀ ਸਰੂਪ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਸੀ, ਜੋ ਉਹਨਾਂ ਦੀ ਭਾਵਨਾ ਸੀ, ਉਸ ਨੂੰ ਇਤਨਾ ਜ਼ਿਆਦਾ ਵਿਸਥਾਰ ਦੇ ਦਿੱਤਾ, ਕਿਤਨੇ ਵੱਡੇ ਪਰਉਪਕਾਰ ਸਿੱਖੀ ਦੇ ਵਿੱਚ, ਇਸ ਤੋਂ ਵੱਡੀ ਹੋਰ ਕੋਈ ਦੇਣ ਹੋ ਨਹੀਂ ਸਕਦੀ। ਬਹੁਤ ਵੱਡੀ ਦੇਣ ਹੈ ਮੌਜੂਦਾ ਮੁਖੀ ਮਹਾਂਪੁਰਖ ਸੰਤ ਬਾਬਾ ਇਕਬਾਲ ਸਿੰਘ ਜੀ ਦੀ। ਬੜੀ ਅਣਥੱਕ ਮਿਹਨਤ ਦਿਨ ਰਾਤ, ਹੁਣੇ ਆਪਾਂ ਸੁਣ ਰਹੇ ਸਾਂ 129 ਅਕੈਡਮੀਆਂ ਜਿੱਥੇ ਬੱਚਿਆਂ ਨੂੰ ਸ਼ੁਰੂ ਤੋਂ ਲੈ ਕੇ ਉਹਨਾਂ ਦੀ ਘਾੜਤ ਘੜੀ ਜਾਂਦੀ ਹੈ, ਗੁਰਮਤ ਉਹਨਾਂ ਨੂੰ ਦ੍ਰਿੜ ਕਰਵਾਈ ਜਾਂਦੀ ਹੈ, ਦੁਨਿਆਵੀ ਵਿੱਦਿਆ ਦੇ ਵਿੱਚ ਵੀ ਨਿਪੁੰਨਤਾ, ਰੂਹਾਨੀਅਤ ਦਾ ਗਿਆਨ, ਸਿਮਰਨ ਦਾ ਗਿਆਨ ਵੀ, ਇਹ ਸਰੀਰ ਵੀ ਤੰਦਰੁਸਤ ਰਹੇ ਇਹਦੇ ਵਾਸਤੇ ਐਕਸਰਸਾਈਜ਼ ਵੀ ਜ਼ਰੂਰੀ ਹੈ। ਹਰ ਪੱਖ ਤੋਂ ਬੱਚਿਆਂ ਨੂੰ ਨਿਪੁੰਨ ਕਰਨਾ, ਕਿਉਂਕਿ ਅਸੀਂ ਵੀ ਕਦੀ ਬੱਚੇ ਸਾਂ ਜੋ ਅੱਜ ਇੱਥੇ ਪਹੁੰਚੇ ਹਾਂ, ਅਤੇ ਸਾਡੇ ਬੱਚਿਆਂ ਨੇ ਹੀ ਸਾਡੀ ਥਾਂ ਲੈਣਾ, ਸਾਥੋਂ ਅੱਗੇ ਵੀ ਵਧਣਾ ਹੈ, ਉਹਨਾਂ ਨੇ ਇੱਥੇ ਹੀ ਨਹੀਂ ਰਹਿਣਾ। ਜੋ ਕਮੀਆਂ ਸਾਡੇ ਵਿੱਚ ਰਹਿ ਗਈਆਂ ਵਿੱਦਿਆ ਦੇ ਵਿੱਚ ਜਾਂ ਹੋਰ, ਬੱਚੇ ਉਸ ਤੋਂ ਅੱਗੇ ਨਿਕਲਣ, ਸੰਸਾਰ ਵਾਸਤੇ ਇੱਕ ਮਿਸਾਲ ਬਣਨ, ਕਿਉਂਕਿ ਸੰਸਾਰ ਅੰਦਰ ਸਿੱਖੀ ਦੇ ਸਮਾਨ ਤਾਂ ਕੋਈ ਮਿਸਾਲ ਹੈ ਹੀ ਨਹੀਂ। ਸਭ ਤੋਂ ਵੱਡੀ ਬਖਸ਼ਿਸ਼ ਹੈ ਦਸਮੇਸ਼ ਪਿਤਾ ਦੀ, ਖਾਲਸਾ ਪੰਥ ਦੀ ਸਿਰਜਣਾ ਕਰਨੀ। ਪਰ ਇਸ ਨੂੰ ਸਾਨੂੰ ਬੱਚਿਆਂ ਨੂੰ ਦ੍ਰਿੜ ਕਰਵਾ ਕੇ ਉਹਨਾਂ ਨੂੰ ਇਸ ਯੋਗ ਬਣਾਉਣਾ, ਹਰ ਪੱਖ ਤੋਂ ਨਿਪੁੰਨਤਾ, ਜਦੋਂ ਪਿਛਲੀ ਵਾਰ ਵੀ 350ਵੇਂ ਪ੍ਰਕਾਸ਼ ਗੁਰਪੁਰਬ 'ਤੇ ਬੜੂ ਸਾਹਿਬ ਅਕੈਡਮੀ ਦੇ ਬੱਚਿਆਂ ਨੇ ਜੇ ਢਾਡੀ ਵਾਲੇ ਪਾਸੇ ਲਾ ਦਿਓ ਤਾਂ ਢਾਡੀ ਵਾਰਾਂ ਦੀ ਵੀ ਕਮਾਲ ਹੈ, ਜੇ ਤੰਤੀ ਸਾਜ਼ਾਂ ਨਾਲ ਗੁਰਬਾਣੀ ਦਾ ਕੀਰਤਨ ਕਰਨ ਲਾ ਦਿਓ ਤਾਂ ਵੀ ਕਮਾਲ ਹੈ, ਅਤੇ ਜੇ ਗੁਰਬਾਣੀ ਦੀ ਵਿਚਾਰ ਵਿਆਖਿਆ ਵਿੱਚ ਵਿੱਚ ਬੱਚੇ ਜਦੋਂ ਕਰਦੇ ਹਨ ਉਹ ਵੀ ਕਮਾਲ ਹੈ। ਸਾਰੇ ਹੈਰਾਨ ਹੁੰਦੇ ਸਨ
ਵੀ ਕਿੱਡੀ ਵੱਡੀ ਦੇਣ ਹੈ ਸਾਡੇ ਮਹਾਂਪੁਰਖਾਂ ਦੀ, ਬਾਬਾ ਇਕਬਾਲ ਸਿੰਘ ਜੀ ਦੀ। ਇਕੱਲਿਆਂ ਨੇ ਐਡੀ ਵੱਡੀ ਇੱਕ ਸੰਸਥਾ, ਆਪ ਹੀ ਇੱਕ ਸੰਸਥਾ ਦਾ ਰੂਪ ਬਣ ਗਏ ਸੰਸਾਰ ਅੰਦਰ। ਫਿਰ ਪਿਛਲੀ ਵਾਰ ਵੀ ਭਾਵੇਂ ਸ਼ੁਕਰਾਨਾ ਸਮਾਗਮ ਸੀ, ਲੱਗਦਾ ਸੀ ਵੀ ਇਸ ਵਾਰ ਵੈਸਾ ਨਹੀਂ ਹੋ ਸਕੇਗਾ, ਪਰ ਪ੍ਰਬੰਧ ਵੈਸੇ ਹੀ ਹੋਏ ਅਤੇ ਸੰਗਤਾਂ ਵੀ ਭਾਵੇਂ ਥੋੜ੍ਹੀ ਗਿਣਤੀ ਘੱਟ ਰਹੀ ਪਰ ਫਿਰ ਵੀ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ। ਅਤੇ ਇਸ ਵਾਰ ਤਾਂ ਫਿਰ ਸਾਡੇ ਬਹੁਤ ਹੀ ਮਹਾਂਪੁਰਖਾਂ ਦੇ ਨਿਵਾਜੇ ਹੋਏ, ਕਾਕਾ ਵੀਰ ਜੀ, ਭਾਈ ਜਗਜੀਤ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਬੱਚਿਆਂ ਨੇ ਬਹੁਤ ਖੁੱਲ੍ਹੇ ਸਮੇਂ ਦੇ ਵਿੱਚ ਗੁਰਮਤਿ ਵਿਚਾਰਾਂ ਸੰਗਤਾਂ ਨੂੰ ਦ੍ਰਿੜ ਕਰਵਾਈਆਂ। ਸੋ ਦਸ਼ਮੇਸ਼ ਪਿਤਾ ਦਾ ਤਾਂ ਸ਼ੁਕਰਾਨਾ ਅਸੀਂ ਕਰ ਹੀ ਨਹੀਂ ਸਕਦੇ, ਅਤੇ ਸਤਿਗੁਰੂ ਦੀ ਐਸੀ ਕੋਈ ਪ੍ਰੇਰਣਾ ਰਹਿਮਤ ਹੋਈ ਹੈ। ਸਾਡੇ ਬਿਹਾਰ ਦੇ CM ਨਿਤੀਸ਼ ਕੁਮਾਰ ਜੀ ਨੇ ਐਤਕੀ ਫਿਰ ਅਨਾਊਂਸ ਕਰ ਦਿੱਤਾ ਵੀ ਅਗਲੇ ਸਾਲ ਵਾਸਤੇ ਪਟਨਾ ਫਿਰ ਤਿਆਰ, ਵੀ ਹਰ ਸਾਲ ਹੀ ਬਹੁਤ ਵੱਡੇ ਪੱਧਰ 'ਤੇ ਸਤਿਗੁਰੂ ਜੀ ਦਾ ਪ੍ਰਕਾਸ਼ ਗੁਰਪੁਰਬ ਉਸ ਦੀ 7ਵੀਂ ਤਖ਼ਤ ਪਟਨਾ ਸਾਹਿਬ ਮਨਾਇਆ ਜਾਏ ਹਰ ਸਾਲ। ਅਤੇ ਦਾਸ ਤਾਂ ਇਸ ਵਾਰ ਵੀ ਮਹਾਂਪੁਰਖਾਂ ਨੂੰ ਹੁਣੇ ਬੇਨਤੀ ਕਰ ਦੇਵੇ ਵੀ ਅਗਲੇ ਸਾਲ ਵਾਸਤੇ ਵੀ ਬੜੂ ਸਾਹਿਬ ਅਕੈਡਮੀ ਦੇ ਬੱਚਿਆਂ ਨੇ ਸ਼ਮੂਲੀਅਤ ਕਨਿਆਤ ਕੀ ਸ਼ਮੂਲਤ ਹੀ ਨਹੀਂ ਕੀਤੀ, ਸੇਵਾ ਵੀ ਬੜੀ ਸੰਭਾਲੀ, ਜੋੜੇ ਘਰ ਦੀ ਸੇਵਾ ਵੀ, ਫਿਰ ਵਰੰਟੀਅਰ ਦੀ ਸੇਵਾ ਵੀ, ਜਿੱਥੇ ਵੀ ਸੇਵਾ 'ਤੇ ਲਗਾ ਦਿੱਤਾ, ਸੇਵਾ ਵੀ ਬਾਖੂਬੀ ਨਿਭਾਈ ਬੜੂ ਸਾਹਿਬ ਦੇ ਅਕੈਡਮੀ ਦੇ ਬੱਚਿਆਂ ਨੇ ਹਰ ਪੱਖ ਤੋਂ। ਸੇਵਾ ਦੇ ਵਿੱਚ ਵੀ ਲੰਗਰ ਵਰਤਾਉਣ ਦੀ ਸੇਵਾ, ਜਿੱਥੇ ਜਿੱਥੇ ਵੀ ਸੇਵਾ ਲੱਗ ਗਈ, ਦਿਨ ਰਾਤ ਸੇਵਾ ਕਰਦੇ ਰਹੇ, ਅਤੇ ਨਾਲ ਗੁਰਬਾਣੀ ਦਾ ਕੀਰਤਨ ਵੀ ਵਿੱਚੇ ਢਾਡੀ ਵਾਰਾ। ਇੱਕ ਐਸੀ ਸੰਗਤਾਂ ਦਾ ਮਨ ਇਤਨਾ ਪ੍ਰਸੰਨ ਸੀ, ਦਾਸ ਵੀ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਹੈ। ਸੋ ਸਤਿਗੁਰੂ ਜੀ ਰਹਿਮਤ ਕਰਨ, ਮਹਾਂਪੁਰਖਾਂ ਨੂੰ ਹੋਰ ਆਯੂ ਬਖਸ਼ਣ। 96 ਸਾਲ ਤੱਕ ਤਾਂ ਸਤਿਗੁਰੂ ਜੀ ਨੇ ਸੇਵਾ ਲੈ ਲਈ ਹੈ, ਅੱਗੇ ਹੋਰ ਸਤਿਗੁਰੂ ਜੀ ਸੇਵਾ ਲਈ ਚੱਲਣ, ਕਿਉਂਕਿ ਇਹਨਾਂ ਦੀ ਜਿਹੜੀ ਸਰਪ੍ਰਸਤੀ ਹੈ ਉਹ ਇੱਕ ਬਹੁਤ ਵੱਡੀ ਹੈ। ਭਾਵੇਂ ਜ਼ਿੰਮੇਵਾਰੀਆਂ ਮਹਾਂਪੁਰਖਾਂ ਨੇ ਅੱਗੇ ਸੰਭਾਲੀਆਂ ਹੋਈਆਂ ਅੱਡੋ ਅੱਡੀ, ਪਰ ਇਹਨਾਂ ਦੀ ਸਰਪ੍ਰਸਤੀ ਜਿਹੜੀ ਹੈ ਉਹ ਇੱਕ ਬਹੁਤ ਵੱਡੀ ਗੱਲ ਹੈ। ਸੋ ਸਾਡੇ ਸਾਰਿਆਂ 'ਤੇ ਇਹ ਬਣੀ ਰਹੇ ਸਰਪ੍ਰਸਤੀ ਮਹਾਂਪੁਰਖਾਂ ਦੀ, ਸੰਗਤਾਂ ਨੂੰ ਇਸੇ ਤਰ੍ਹਾਂ ਨਾਮ ਗੁਰਬਾਣੀ ਦੇ ਨਾਲ ਜੋੜਦੇ ਰਹਿਣ। ਸੋ ਬੈਠਿਆਂ ਬੈਠਿਆਂ ਮਨ ਅੰਦਰ ਇਹ ਭਾਵ ਆ ਗਿਆ ਵੀ ਇਹ ਵਿਚਾਰ ਸਾਂਝੀ ਕਰੀਏ, ਕਿਉਂਕਿ ਗਿਆਨੀ ਸਾਹਿਬ ਸਿੰਘ ਜੀ ਗੁਰਬਾਣੀ ਦੀਆਂ ਪੰਕਤੀਆਂ ਬੁਲਵਾ ਕੇ ਗੁਰਬਾਣੀ ਦਾ ਗਿਆਨ, ਵੀ ਗੁਰਬਾਣੀ ਦਾ ਗਿਆਨ ਸਭ ਤੋਂ ਉੱਪਰ ਹੈ, ਇਸ ਤੋਂ ਉੱਪਰ ਕੋਈ ਗਿਆਨ ਨਹੀਂ ਹੈ। ਅਤੇ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਦੇ ਦੁਆਰਾ ਹੀ ਹੋਵੇ ਵੀ ਇਹ ਤਾਂ ਇੱਕ ਬਹੁਤ ਵੱਡੀ ਬਖਸ਼ਿਸ਼ ਹੈ। ਉਹ ਜੋ ਦਿਲੋਂ ਪਿਆਰ ਵਾਲੇ ਹਨ ਦੱਸ ਰਹੇ ਸਨ ਵੀ ਅਸੀਂ ਵੀ ਮਹਾਂਪੁਰਖਾਂ ਦੀ, ਬਾਬਾ ਤੇਜਾ ਸਿੰਘ ਜੀ ਦੀ ਸੰਗਤ ਕੀਤੀ ਹੈ, ਇਸ ਸੰਪਰਦਾ ਵਿੱਚ ਰਹੇ ਹਾਂ। ਸੋ ਜਿਹੜੇ ਵੀ ਸਾਡੇ ਵਿਦਵਾਨ ਕਿਸੇ ਮਹਾਂਪੁਰਖਾਂ ਦੀ ਅਗਵਾਈ ਦੇ ਵਿੱਚ ਰਹੇ, ਉਹਨਾਂ ਦੀ ਸਰਪ੍ਰਸਤੀ ਹੇਠ ਰਹੇ, ਉਹਨਾਂ ਦੇ ਸੰਗਠਨ ਵਿੱਚ ਰਹੇ, ਉਹਨਾਂ ਦੀ ਗੱਲ ਹੀ ਕੁਝ ਹੋਰ ਹੁੰਦੀ ਹੈ, ਉਹਨਾਂ ਦੇ ਭਾਵ ਹੀ ਹੋਰ ਹੁੰਦੇ ਹਨ। ਸੋ ਕਿਉਂਕਿ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਆਉਣਾ ਸੀ, ਕੱਲ੍ਹ ਵੀ ਹਾਜ਼ਰੀ ਭਰਨੀ ਸੀ, ਅੱਜ ਵੀ ਭਰਨੀ ਸੀ, ਪਰ ਕੁਝ ਐਸੇ ਕਲਗੀਧਰ ਪਾਤਸ਼ਾਹ ਨੇ ਐਸੀਆਂ ਜ਼ਿੰਮੇਵਾਰੀਆਂ ਲਗਾਈਆਂ ਹੋਈਆਂ ਹਨ, ਬਹੁਤ ਥਾਂ 'ਤੇ ਬਹੁਤ ਤਰ੍ਹਾਂ ਦੇ ਪ੍ਰਬੰਧਾਂ ਦੇ ਵਿੱਚ ਵੀ, ਕਾਰਜਾਂ ਦੇ ਵਿੱਚ ਵੀ ਸ਼ਮੂਲੀਅਤ ਕਰਨੀ ਪੈਂਦੀ ਹੈ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਨ ਅਤੇ ਸੰਤ ਬਾਬਾ
ਅਤਰ ਸਿੰਘ ਜੀ, ਸੰਤ ਬਾਬਾ ਤੇਜਾ ਸਿੰਘ ਜੀ ਨੇ ਜਿਵੇਂ ਸਤਿਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਦ੍ਰਿੜ ਕਰਵਾਇਆ, ਪਹਿਲਾਂ ਆਪ ਕਠਨ ਤਪੱਸਿਆ ਸਾਧਨਾ ਕੀਤੀ, ਪਹਿਲਾਂ ਹਜ਼ੂਰ ਸਾਹਿਬ ਉਹ ਸਥਾਨ ਵੀ ਦਾਸ ਜਦੋਂ ਜਾਂਦਾ ਜ਼ਰੂਰ ਉੱਥੇ ਹਾਜ਼ਰੀ ਭਰਦਾ ਹੈ, ਮੂਲ ਮੰਤਰ ਦਾ ਅਭਿਆਸ, ਸਭ ਗੁਰਬਾਣੀ ਦੇ ਸ਼ਬਦਾਂ ਦਾ ਅਭਿਆਸ, ਬਹੁਤ ਬੰਦਗੀ ਕੀਤੀ, ਫਿਰ ਇੱਧਰ ਆ ਕੇ ਵੀ ਬੰਦਗੀ ਕੀਤੀ, ਫਿਰ ਕੀਰਤਨ ਸਿੱਧੀਆਂ ਧਾਰਨਾ ਦੇ ਨਾਲ ਕੀਰਤਨ ਵੀ ਸੰਗਤਾਂ ਨੂੰ। ਉਦੋਂ ਪੜ੍ਹਾਈ ਬਹੁਤ ਘੱਟ ਸੀ ਪਿੰਡਾਂ ਦੇ ਵਿੱਚ, ਅਤੇ ਲੋਕ ਹਲਾਂ ਦੇ ਮਗਰ ਉਹ ਬੋਲੀਆਂ ਜੀਆਂ ਪਾਉਂਦੇ ਸਨ, ਅਤੇ ਮਹਾਂਪੁਰਖਾਂ ਨੇ ਫਿਰ ਗੁਰਬਾਣੀ ਦੇ ਜਿਹੜੇ ਅਰਥ ਹੁੰਦੇ ਆ, ਗੁਰਬਾਣੀ ਦੇ ਅਰਥ ਦੇ ਭਾਵ ਨੂੰ ਲੈ ਕੇ ਉਹ ਅਰਥ ਦੀ ਹੀ ਪੰਕਤੀ ਗਾ ਕੇ ਬਣਾ ਕੇ ਐਸਾ ਪ੍ਰਚਾਰ, ਅਤੇ ਐਸੀ ਬੁਲੰਦ ਆਵਾਜ਼ ਸੀ ਮਹਾਂਪੁਰਖਾਂ ਦੀ, ਮੀਲਾਂ ਤੱਕ ਬਿਨਾਂ ਸਪੀਕਰ ਤੋਂ ਸੰਗਤਾਂ ਸੁਣਦੀਆਂ ਸਨ। ਅਤੇ ਸਤਿਗੁਰੂ ਦੀ ਰਹਿਮਤ ਹੈ, ਵੈਸੇ ਹੀ ਮਹਾਂਪੁਰਖ ਸਾਡੇ ਵਿੱਚ ਹਨ, ਸਾਡੇ ਵਿੱਚ ਮੌਜੂਦ ਹਨ, ਅਤੇ ਜਿੰਨੇ ਵੀ ਮਹਾਂਪੁਰਖਾਂ ਦੇ ਨਾਲ ਸਹਿਯੋਗ ਕਰ ਰਹੇ ਹਨ, ਡਾਕਟਰ ਖੇਮ ਸਿੰਘ ਜੀ ਜਾਂ ਹੋਰ ਸਾਰੇ, ਡਾਕਟਰ ਦਵਿੰਦਰ ਸਿੰਘ ਜੀ, ਸਤਿਗੁਰੂ ਦੀ ਕਿਰਪਾ ਹੈ ਸਾਰਿਆਂ 'ਤੇ। ਅੱਗੇ ਫਿਰ ਮਹਾਂਪੁਰਖਾਂ ਦੇ ਹੁਕਮ ਵਿੱਚ ਜੋ ਛੋਟੀ ਹੋਰ ਕੋਈ ਸੇਵਾ ਜ਼ਿੰਮੇਵਾਰੀ, ਭਾਈ ਜਸਵੰਤ ਸਿੰਘ ਜੀ ਆਦਿ ਸਾਰੇ ਹੀ, ਸੋ ਸਤਿਗੁਰੂ ਰਹਿਮਤ ਕਰਨ। ਇਸੇ ਤਰ੍ਹਾਂ ਇਹ ਜੋ ਮਹਾਂਪੁਰਖਾਂ ਨੇ ਫੁਲਵਾੜੀ ਲਗਾਈ ਹੈ ਅਕਾਲ ਅਕੈਡਮੀ ਬੜੂ ਸਾਹਿਬ ਦੀ, ਇਹ ਦੁੱਗਣੀ ਚੌਗਣੀ ਪ੍ਰਫੁੱਲਤ ਹੁੰਦੀ ਰਹੇ, ਸਿੱਖੀ ਦਾ ਪ੍ਰਚਾਰ, ਸਾਡੇ ਬੱਚਿਆਂ ਤੋਂ ਸ਼ੁਰੂ ਤੋਂ ਸਿੱਖੀ ਦੀ ਘਾੜਤ ਘੜ ਕੇ ਚੰਗੇ ਵਿਦਵਾਨ ਹਰ ਖੇਤਰ ਵਿੱਚ ਉੱਚੀਆਂ ਉੱਚੀਆਂ ਪਦਵੀਆਂ 'ਤੇ ਪਹੁੰਚ ਕੇ ਵੀ ਗੁਰਮਤ ਦੇ ਧਾਰਨੀ ਹੋ ਕੇ ਗੁਰਮਤ ਦ੍ਰਿੜ ਕਰਾਉਂਦੇ ਰਹਿਣ, ਇਤਨੇ ਸ਼ਬਦ ਪ੍ਰਵਾਨ ਕਰ ਲਏ ਨੇ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।